ਇੰਸਪੀਰੇਸ਼ਨ ਹੁੰਦੀ ਹੈ ਤੁਹਾਡੇ ਵਰਗਿਆਂ ਨੂੰ, ਅਤੇ ਉਹ ਅਕਾਲ ਪੁਰਖ ਤੁਹਾਡੇ 'ਤੇ ਹਮੇਸ਼ਾ ਪਿਆਰ ਭਰਿਆ ਹੱਥ ਰੱਖੇ, ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਕੁਛ ਨਹੀਂ ਇੱਦਾਂ ਦੀ ਫਿਕਰ ਕਰਨੀ ਹੈ ਨਾ, ਅਤੇ ਜੇ ਤੁਸੀਂ ਤੁਰੇ ਹੋ ਉਸ ਮਾਰਗ 'ਤੇ ਤਾਂ ਉਹ ਅਕਾਲ ਪੁਰਖ ਡਾਢਾ ਹੈ, ਉਹ ਆਪਣੇ ਆਪ ਹੀ ਉਹਨੇ ਚਲਾਉਣਾ ਸ਼ੁਰੂ ਕਰ ਦੇਣਾ ਤੁਹਾਨੂੰ, ਠੀਕ ਹੈ। ਉਹ ਚਲਾ ਵੀ ਰਿਹਾ ਹੈ ਵੀ ਤੁਹਾਨੂੰ ਪਤਾ ਆ, ਠੀਕ ਹੈ। ਠੀਕ ਹੈ, ਥੈਂਕ ਯੂ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਭ 'ਤੇ ਮਿਹਰ ਕਰ। ਵਾਹਿਗੁਰੂ ਜੀ, ਵਾਹਿਗੁਰੂ। ਬਸ ਇੱਕ ਗੱਲ ਹੋਰ ਕਹਿਣੀ ਸੀ ਕਿ ਉਹ ਜਿਹੜੇ ਸਿਸਟਰ ਹੈਗੇ ਸੀ, ਉਹਨਾਂ ਨੂੰ ਆਪਾਂ ਭਾਈ ਬਹਿਲੋ ਜੀ ਕੀ ਚੌਕੀ ਦੇ ਦਿੰਦੇ ਹਾਂ, ਬਿਕੋਜ਼ ਉਸਦਾ ਮੇਰਾ ਆਪਣਾ ਐਕਸਪੀਰੀਅੰਸ ਹੈ ਕਿ ਭਾਈ ਬਹਿਲੋ ਜੀ ਦੀ ਚੌਕੀ 'ਚ ਬੜੀ ਬਰਕਤ ਹੈ। ਉਹ ਜਿਹੜੀ ਸਿਸਟਰ ਹੁਣੇ ਬੋਲ ਰਹੇ ਸੀ ਨਾ, ਉਹਨਾਂ ਨੂੰ ਜੇ ਆਪਾਂ ਭਾਈ ਬਹਿਲੋ ਜੀ ਕੀ ਚੌਂਕੀ ਦਾ ਪਾਠ ਕਰਨ ਨੂੰ ਕਹਾਂਗੇ ਤਾਂ ਮਹਾਰਾਜ ਨੇ ਬੜੀ ਬਰਕਤਾਂ ਪਾਣੀਆਂ ਨੇ, ਬੜੀ ਕਿਰਪਾ ਕਰਨੀ ਹੈ। ਉਹ ਬੈਠੇ ਆ ਥੱਲੇ, ਤੁਸੀਂ ਦੱਸ ਸਕਦੇ ਜ਼ਰੂਰ ਸ਼ੇਅਰ। ਤੁਸੀਂ ਮੈਂ ਤੁਹਾਡੇ ਮੂੰਹੋਂ ਹੀ ਕਹੂੰਗਾ, ਤੁਸੀਂ ਦੱਸੋ ਉਹਨਾਂ ਨੂੰ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ। ਵਾਹਿਗੁਰੂ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਮੈਂ ਸਾਰੀ ਸੰਗਤ ਨੂੰ ਕਰੂੰਗਾ ਬੇਨਤੀ ਕਿ ਭੈਣ ਸਿਮਰਨ ਹੋਣਾ ਲਈ ਜ਼ਰੂਰ ਚੜ੍ਹਦੀ ਕਲਾ ਦੀ ਅਰਦਾਸ ਨਾ ਕਰੋ ਸਾਰੇ ਜਣੇ। ਵਾਹਿਗੁਰੂ, ਧੰਨ ਵਾਹਿਗੁਰੂ। ਹੈਰੀ ਹੁਣੀ ਆਏ ਸੀ, ਹੈਰੀ ਹੁਣੀ ਚਲੇ ਗਏ। ਹੈਰੀ ਜੀ, ਤੁਸੀਂ ਕੋਈ ਗੱਲ ਕਰਨੀ ਸੀ? ਕਿ ਮੇਰੇ ਖਿਆਲ ਡਰੋਪ ਹੋ ਗਿਆ। ਜੇ ਤੁਸੀਂ ਆਉਣਾ ਚਾਹੁੰਦੇ ਤਾਂ ਆ ਸਕਦੇ ਹੋ ਉੱਪਰ, ਠੀਕ ਹੈ ਜੀ। ਅਮਨ ਅਮਨ ਹੁਣੀ ਆ ਜਾਓ, ਤੁਸੀਂ ਵੀ ਜ਼ਰੂਰ ਗੱਲ ਕਰ ਲਓ। ਵਾਹਿਗੁਰੂ। ਅਮਨ ਜੀ, ਸ਼ਾਇਦ ਤੁਹਾਡਾ ਨੈਟਵਰਕ ਨਾ ਥੋੜ੍ਹਾ ਸਲੋ ਆ, ਤੁਸੀਂ ਕਨੈਕਟ ਨਹੀਂ ਹੋ ਰਹੇ। ਮੈਂ ਦੁਬਾਰਾ ਟਰਾਈ ਕਰੂੰਗਾ, ਤੁਹਾਡਾ ਤੁਸੀਂ ਪਾਇਓ ਰਿਕੁਐਸਟ, ਠੀਕ ਹੈ ਜੀ। ਅਤੇ ਚਲੋ ਗੁਰੂ ਪਿਆਰੇ ਪਿਆਰਿਓ, ਫਿਰ ਫਤਿਹ ਬੁਲਾਈਏ ਜੀ। ਹੁਣ ਆਪਾਂ ਮੈਨੂੰ ਕਿਸੇ ਨੇ ਮਿਲਣ ਆਉਣਾ ਹੈ, ਨਹੀਂ